अज पंजाब ची तानू हिमाचल ते जम्मू नू मात पौंदी लोकेशन विखाउण लगे आ। करन लै जा कैमरा उधर नू। ये शुरू कदों कीता सी सारा प्रोजेक्ट? तकरीबन 4 महीने तो शुरू कीता सी आपां पहलां। ते हुण तां पूरा मेला लग्गिया पिआ बहुत दूर दूर। मेला टाइप ही कह सकदे। हेठले पासे तुसीं वेख रहे हो व्यू बड़ा कमाल है। कमरे ने उत्ते बने टेंट वाले ते सामने डैम है। ਕੁਦਰਤ ਦੇ ਨੇੜੇ ਹੈ ਜੀ ਆਪਾਂ ਇੱਥੋਂ ਇਹ ਤਾਂ ਇਹ ਪਤਾ ਲੱਗਦਾ ਬਾਅਦ ਬਾਕੀ ਲਗਜ਼ਰੀ ਰੂਮ ਹੋ ਗਿਆ ਇਹ ਲਗਜ਼ਰੀ ਰੂਮ ਹੈ ਜੀ ਆਪਾਂ ਇੱਥੇ 3 ਟੈਂਟ ਰੂਮ ਬਣਾਏ ਆ ਜੀ ਟੈਂਟ ਹਾਊਸ ਤੇ ਆ ਬਾਲਕੋਨੀ ਦਾ ਵਿਊ ਬੜਾ ਕਮਾਲ ਹੈ ਹਾਂਜੀ ਇਹ ਬਾਲਕੋਨੀ ਦਾ ਇੱਥੋਂ ਪੂਰਾ ਨੇਚਰ ਦਾ ਪਤਾ ਲੱਗਦਾ ਵੀ ਪੰਜਾਬ ਦੇ ਵਿੱਚ ਵੀ ਕੁਝ ਹੈਗਾ ਹਾਂ ਤੁਸੀਂ ਬੋਟਿੰਗ ਦੀ ਫੈਸਿਲਿਟੀ ਵੀ ਦੇ ਰਹੇ ਹੋ ਨਾਲ ਹਾਂਜੀ ਬੋਟਿੰਗ ਦੀ ਫੈਸਿਲਿਟੀ ਵੀ ਦੇ ਰਹੇ ਹਾਂ ਜੀ मैं वही गल पहला कह रहा भी ये वीडियो सिर्फ उन्होंने लिए जो जिंदगी का आनंद लैन आए हैं जिन्होंने लगता है कि हाँ जिंदगी आनंद लेना चाहिए जो ये बनिया से उदो भी 40-50 बंद ही रुजगार दिता सी जी हूँ भी 7-8-10 बंदे जे साडे कोल रेगुलर चल रहे हैं पिंड का ही है सारा कुछ ये ਹੋਰ ਬੰਦੇ ਕੀ ਕੀ ਆਨੰਦ ਲੈ ਸਕਦੇ ਇਸੋਂ ਇੱਕ ਬੋਟਿੰਗ ਹੋ ਗਈ ਇੱਕ ਆ ਰਹਿਣ ਸਹਿਣ ਵਾਲਾ ਹੋ ਗਿਆ ਇੱਕ ਸਰ ਜੰਗਲ ਸਫਾਰੀ ਹੈ ਜੀ ਸਾਡੀ ਇੱਥੇ ਇੱਕ ਦੇਰੀਆਂ ਸਾਡਾ ਰੈਸਟ ਹਾਊਸ ਹੈ ਇੱਥੋਂ 20 ਮਿੰਟ ਦਾ ਰਸਤਾ ਓਕੇ ਤੇ ਇੱਕ ਕੁੱਕਾ ਡੇਟ ਤੱਕ ਖੱਡ ਹੈ ਜੀ ਪਾਣੀ ਵਾਲੀ ਰਾਤੀ ਉਹਦੇ ਤੇ ਵੇਖਿਆ ਸੀਗਾ ਫੇਸਬੁੱਕ ਤੇ ਅੱਛਾ ਅਸੀਂ ਐਵੇਂ ਬੈਠੇ ਰਾਤੀ 8 ਵਜੇ ਅਸੀਂ ਚੱਲ ਅੱਜ ਇੱਧਰ ਹੀ ਚੱਲੋ ਵਣ ਵਿਭਾਗ ਬੜੇ ਚੰਗੇ ਵੈਸੇ ਉਪਰਾਲੇ ਕਰ ਰਿਹਾ ਟੂਰਿਜ਼ਮ ਲਈ ਕਿਸੇ ਧਰਤੀ ਨੂੰ ਭਾਗ ਲੱਗਣ ਵਾਲੀ ਗੱਲ ਹੈ ਜੀ ਦੇਖੋ ਕਿੰਨੇ ਸੰਗਤ ਆ ਰਹੀ ਹੈ ਇੱਥੇ ਜਨਤਾ ਆ ਰਹੀ ਹੈ ਹਨਾ ਇਹ ਜਿਹੜੇ ਬਾਂਸ ਨੇ ਜੀ ਇਹ ਤਾਂ ਫਿਰ ਬਿਊਟੀ ਨੂੰ ਹੋਰ ਜ਼ਿਆਦਾ ਚਾਰ ਚੰਨ ਲਾਉਂਦੇ ਨੇ ਪੂਰੇ ਬਹੁਤ ਜ਼ਿਆਦਾ ਜੀ ਬਹੁਤ ਜ਼ਿਆਦਾ ਆ ਤਾਂ ਜੀ ਆਫਰੋਡਿੰਗ ਵਾਲਾ ਹਿਸਾਬ ਕਿਤਾਬ ਹੀ ਹੈ ਨਾ ਪੂਰਾ ਜੀ ਆਫਰੋਡਿੰਗ ਹੈ ਜੀ ਉਸ ਤੋਂ ਵੀ ਉੱਤੇ ਹੈ ਜੀ ਇਹ ਤੁਹਾਨੂੰ ਸਾਰਾ ਕੁਝ 450 ਰੁਪਏ ਚ ਮਿਲ ਰਿਹਾ ਬੜੀ ਲੰਬੀ ਅਸੀਂ ਇਹ ਡਰਾਈਵ ਕਰਕੇ ਇੱਥੇ ਪਹੁੰਚੇ ਆ ਅਸੀਂ ਹਿਮਾਚਲ ਜਾਂਦੇ ਹਾਂ ਜਿਵੇਂ ਗੱਲ ਕਰਦੇ ਹਾਂ ਕਸ਼ਮੀਰ ਜਾਂਦੇ ਹਾਂ ਪਰ ਪਹਿਲਾਂ ਸਾਡੇ ਘਰ 'ਚ ਕਿੰਨਾ ਕੁਝ ਵੇਖਣ ਵਾਲਾ ਇਹ ਜ਼ਰੂਰ ਵੇਖੋ ਜੀ ਇੱਥੇ ਜੀ ਇੱਕ ਗੁਫਾ ਅੱਛਾ ਇਹ ਜਦੋਂ ਮੁਸਲਮ ਕਮਿਊਨਿਟੀ ਦੇ ਲੋਕ ਰਹਿੰਦੇ ਸੀ ਨਾ ਇੱਥੇ ਜੀ ਇਹ ਉਹਨਾਂ ਵੱਲੋਂ ਬਣਾਈ ਗਈ ਉਸ ਟਾਈਮ ਦੀ ਕਿ ਇਹ ਵਰਤੋਂ ਸਿਰਫ ਪਾਣੀ ਲਈ ਹੁੰਦੀ ਸੀ ਉਹਨਾਂ ਦੀ ਇਹ ਹੁਣ ਚੱਲਦੀਆਂ ਨੇ ਪਾਣੀ ਲਈ ਪਾਣੀ ਦੀ ਚੱਲਦੀ ਹੈ ਜੀ ਬਹੁਤ ਵਧੀਆ ਤਰੀਕੇ ਨਾਲ ਖਾ ਲਿਆ ਇਹਨੂੰ एक तरह हुशियारपुर का यह इलाका अपने आप विरासत सामी बैठा है बहुत ज्यादा वही विरासत है जी इतने थोड़ा जहा पानी ना खेतों के लाते फिर रख लेंगे ओके इसे पानी ना फिर सिंचाई भी करते अपने खेतों की ये निकलता कितों इतों जमीन चो ही निकलता जी अच्छा हाँ हर पॉइंट तो निकलता पानी थल्यों ओके एक नदी का रूप धारण कर लेंदा फिर ये सारा साल फिर यह वगदा रहा सत श्री अकाल देश प्रदेश टीवी देख रहे हो मैं हाँ अमरीक टुरना अज असी बड़ी कमाल की थां आए हैं तो खासकर वीडियो उन्होंने लिए जेड़े जिंदगी का पूरा आनंद लेंदे आ जिंदगी आनंद नाल जिउंदे आ हुशियारपुर का ठाणा डैम है तो आ जाओ बहुत कमाल की लोकेशन आ बहुत वधिया इत्थे इंतजाम ने फॉरेस्ट डिपार्टमेंट के वलों इनू बनवाया गया तो बाकी नाले वेखदे आ नाले तुहानू विखाउने आ ये एरिया हुशियारपुर तो तकरीबन 40 किलोमीटर पैंदा थाणा डैम इस जगह का नाम है तो साढ़े नाल रेंज ऑफिसर इतों के जसपाल सिंह होनी ने सारी जानकारी देंगे सत श्री अकाल जसपाल जी सत श्री अकाल कैसे हो जी जी बिल्कुल बहुत वधिया जी कमाल दा जंगल जे मंगल लगा पिया हाँ जी हाँ जी हाँ जी हाँ जी दिखाओगे सानू हाँ जी आ जाओ आ वाली जगह ये डाइनिंग रूम है ये डाइनिंग रूम है जी ओके ये अपना टेबल कुर्सियाँ वगैरह लगाई हुई ओके जेड़े भी कोई सैलानी साढ़े को आते हैं जी इतने बैठते हैं ओके उन्होंने जी रिफ्रैशमेंट है उन्होंने खाना बाना जो भी उन्होंने चाहिए जो भी खाना पीना ओके असं इतने मुहैया कराने ठीक है हाँ जी ये शुरू कदों किया सारा प्रोजेक्ट ये तकरीबन 4 महीने तो शुरू किया पहला ओके हाँ जी ते हुण तां पूरा मेला लग्या पिआ बहुत दूर दूर मेला मतलब मेला टाइप ही कह सकदे आ जी हेठले पासे तुसीं वेख रहे हो व्यू बड़ा कमाल है कमरे ने उत्ते बने टेंट वाले ते सामने डैम है हां जी आ
ਇੱਥੋਂ ਪੂਰਾ ਆਨੰਦ ਆਉਂਦਾ ਬੰਦੇ ਨੂੰ ਵੇਖ ਕੇ ਨਾ ਬਿਲਕੁਲ ਜੀ ਕੁਦਰਤ ਦੇ ਨੇੜੇ ਆ ਜੀ ਆਪਾਂ ਇੱਥੋਂ ਇੱਥੇ ਇਹ ਪਤਾ ਲੱਗਦਾ ਅੰਦਰ ਹੀ ਚੱਲ ਪਈ ਨਾ ਆਪਾਂ ਪਰਮਾਤਮਾ ਜਾਂ ਕੋਈ ਕੁਦਰਤ ਹੈਗੀ ਹੈ ਸਹੀ ਗੱਲ ਹੈ ਇਹ ਫੋਰੈਸਟ ਡਿਪਾਰਟਮੈਂਟ ਦਾ ਬੜਾ ਚੰਗਾ ਉਪਰਾਲਾ ਵੀ ਇਹ ਕੰਮ ਕੀਤਾ ਵੀ ਇੱਥੇ ਬੰਦੇ ਜਿਹੜੇ ਓਦਾਂ ਨਹੀਂ ਤਾਂ ਆਮ ਓਦਾਂ ਘੁੰਮਣ ਆਉਂਦੇ ਹੋਣੇ ਪਹਿਲਾਂ ਇੱਥੇ ਡੈਮ ਤੇ ਵੈਸੇ ਹੀ ਲੋਕ ਮੁੜ ਜਾਂਦੇ ਹੋਣੇ ਵੇਖ ਕੇ ਪਹਿਲਾਂ ਤਾਂ ਇੱਥੇ ਕੋਈ ਨਹੀਂ ਸੀ ਆਉਂਦਾ ਜੰਗਲ ਬੀਜਾਬਾਨ ਸੀਗਾ ਇੱਧਰ ਜਦੋਂ ਦੇ ਅਸੀਂ ਇਹ ਕੰਮ ਕੀਤਾ ਇੱਥੇ ਇੱਕ ਨੇਚਰ ਅਵੇਅਰਨੈਸ ਕੈਂਪ ਹੈ ਜੀ ਥਾਣੇ ਦਾ ਠੀਕ ਹੈ ਜੀ ਆਹ ਬਾਕੀ ਲਗਜ਼ਰੀ ਰੂਮ ਹੋ ਗਿਆ ਇਹ ਲਗਜ਼ਰੀ ਰੂਮ ਹੈ ਜੀ ਆਪਾਂ ਇੱਥੇ ਤਿੰਨ ਟੈਂਟ ਰੂਮ ਬਣਾਏ ਆ ਜੀ ਟੈਂਟ ਹਾਊਸ ਤਾਂ ਇੱਕ ਰੈਸਟੋਰੈਂਟ ਹੋ ਗਿਆ ਜੀ ਹਾਂ ਉੱਪਰ ਜਿਹੜਾ ਆਪਾਂ ਦੇਖ ਰਹੇ ਹਾਂ ਹਾਂ ਜੀ ਇਹ ਤਿੰਨ ਰਾਤ ਨੂੰ ਰਹਿਣ ਵਾਸਤੇ ਬਣਾਏ ਹੋਏ ਜੀ ਠੀਕ ਹੈ ਅੱਛਾ ਪ੍ਰੋਸੀਜਰ ਕੀ ਹੈ ਇੱਥੇ ਬੁਕਿੰਗ ਦਾ ਫੋਨ ਨੰਬਰ ਹੈ ਕੋਈ ਹਾਂ ਜੀ ਮੇਰੇ ਫੋਨ ਤੇ ਵੀ ਫੋਨ ਕਰ ਸਕਦੇ ਹੋ ਮੇਰਾ ਨੰਬਰ ਹੈਗਾ ਜੀ 7880903544 ਜੀ ਮੇਰੇ ਫੋਨ ਤੇ ਵੀ ਤੁਸੀਂ ਫੋਨ ਕਰ ਸਕਦੇ ਠੀਕ ਹੈ ਜੀ ਤੋਂ ਇਹ ਡਿਸਪਲੇ ਤੇ ਵੀ ਨੰਬਰ ਸ਼ੋ ਹੋ ਰਿਹਾ ਤੁਸੀਂ ਜਸਪਾਲ ਹੋਣਾ ਨੂੰ ਫੋਨ ਕਰ ਸਕਦੇ ਹੋ ਤੇ ਇਹਨਾਂ ਨਾਲ ਰਾਬਤਾ ਕਰਕੇ ਇਹਦੀ ਬੁਕਿੰਗ ਕਰਾਈ ਜਾ ਸਕਦੀ ਆ ਤੇ ਆ ਬਾਲਕੋਨੀ ਦਾ ਵਿਊ ਬੜਾ ਕਮਾਲ ਹੈ ਹਾਂਜੀ ਇਹ ਬਾਲਕੋਨੀ ਦਾ ਇੱਥੋਂ ਪੂਰਾ ਨੇਚਰ ਦਾ ਪਤਾ ਲੱਗਦਾ ਵੀ ਹੈ ਕੁਛ ਪੰਜਾਬ ਦੇ ਵਿੱਚ ਵੀ ਕੁਛ ਹੈਗਾ ਸਹੀ ਗੱਲ ਹੈ ਅਸੀਂ ਬਿਲਕੁਲ ਸੈਂਟਰ 'ਚ ਖੜ੍ਹੇ ਹਾਂ ਇੱਕ ਕਮਰਾ ਸਾਡੇ ਖੱਬੇ ਹੱਥ ਹੈ ਇੱਕ ਸੱਜੇ ਹੱਥ ਹੈ ਦੋਨੋਂ ਪਾਸੇ ਦੋ ਦੋ ਕਮਰੇ ਨੇ ਅਤੇ ਸਾਹਮਣੇ ਠਾਣਾ ਡੈਮ ਆ ਹੈ ਇਹਦਾ ਡੈਮ ਵੈਸੇ ਕਾਫੀ ਪੁਰਾਣਾ ਹੋਣਾ ਜੀ ਹਾਂਜੀ ਇਹ 95-96 ਦੇ ਵਿੱਚ ਬਣਿਆ ਸੀਗਾ ਜੀ ਕਾਫੀ ਪੁਰਾਣਾ ਹੈ ਹਾਂ ਤੁਸੀਂ ਬੋਟਿੰਗ ਦੀ ਫੈਸਿਲਿਟੀ ਵੀ ਦੇ ਰਹੇ ਹੋ ਨਾਲ ਹਾਂਜੀ ਬੋਟਿੰਗ ਦੀ ਫੈਸਿਲਿਟੀ ਵੀ ਦੇ ਰਹੇ ਹਾਂ ਜੀ ਅੱਛਾ ਇਹਦਾ ਖਰਚਾ ਵਰਚਾ ਕਿੰਨਾ ਕੁ ਹੈ ਜਿਹੜਾ ਬੋਟਿੰਗ ਦਾ ਜੀ ਉਹ ਆਪਾਂ ਇੱਕ ਰਾਊਂਡ ਦਾ 150 ਰੁਪਈਆ ਲੈਂਦੇ ਹਾਂ ਪਰ ਪਰਸਨ ਅੱਛਾ ਜੀ ਹਾਂਜੀ ਓਕੇ ਜੋ ਕਿ ਬਿਲਕੁਲ ਹੀ ਘੱਟ ਹੈ ਜੈਨੂਅਲ ਹੈ ਤੇ ਕਮਰਿਆਂ ਦਾ ਖਰਚਾ ਕੀ ਹੈ ਕਮਰਿਆਂ ਦਾ ਜੀ ਅਸੀਂ ਪਹਿਲਾਂ ਤਾਂ ਚਲੋ 5000 ਰੱਖਿਆ ਸੀ ਫਿਰ ਅਸੀਂ ਲੋਕਾਂ ਦੀ ਸਹੂਲਤ ਵਾਸਤੇ ਹੋਰ ਥੋੜਾ ਜਿਹਾ ਘਟਾਇਆ 3350 ਰੁਪਈਆ ਹੈ ਜੀ ਹੁਣ ਇਹਦਾ ਓਕੇ ਇਹ 24 ਘੰਟੇ ਦਾ ਰੈਂਟ ਹੈ ਜੀ ਹਾਂਜੀ 24 ਘੰਟੇ ਦੇ ਲਈ ਠੀਕ ਹੈ ਔਰ ਬਿਲਕੁਲ ਬਹੁਤ ਵਧੀਆ ਰੂਮ ਹੈ ਦੇਖੋ ਤੁਸੀਂ ਸਹੀ ਗੱਲ ਇਹਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਮੈਂ ਉਹੀ ਗੱਲ ਪਹਿਲਾਂ ਕਹਿ ਰਿਹਾ ਵੀ ਇਹ ਵੀਡੀਓ ਸਿਰਫ ਉਹਨਾਂ ਲਈ ਹੈ ਜਿਹੜੇ ਜ਼ਿੰਦਗੀ ਦਾ ਆਨੰਦ ਲੈਣ ਆਏ ਆ ਜਿਨ੍ਹਾਂ ਨੂੰ ਲੱਗਦਾ ਕਿ ਹਾਂ ਜ਼ਿੰਦਗੀ 'ਚ ਆਨੰਦ ਲੈਣਾ ਚਾਹੀਦਾ ਹੈ ਨਾ ਇੱਥੇ ਪੂਰੀ ਨੇਚਰ ਹੈ ਬੰਦਾ ਸਵੇਰ ਨੂੰ ਉੱਠ ਕੇ ਇੱਥੋਂ ਦਾ ਆਨੰਦ ਜਦੋਂ ਵੇਖੂਗਾ ਦੁਨੀਆ ਦੇ ਸਾਰੇ ਜਿਹੜੇ ਹੋਰ ਕੜਮਾਸ ਪਿਆ ਹੁੰਦਾ ਉਹਨਾਂ 'ਚੋਂ ਜਦੋਂ ਨਿਕਲਣਾ ਬੰਦੇ ਨੇ ਤਾਂ ਇੱਥੇ ਆ ਸਕਦਾ ਰਿਲੈਕਸ ਹੋਣ ਦੇ ਲਈ ਬਿਲਕੁਲ ਇੱਥੇ ਦਾ ਇੱਕ ਮੋਟਿਵ ਵੀ ਹੈ ਸਾਡਾ ਇਹਦਾ ਕਿ ਜਿਵੇਂ ਜੰਗਲ ਹੈਗੇ ਜੰਗਲਾਂ ਨੂੰ ਬਚਾਉਣਾ ਲੋਕਾਂ ਨੂੰ ਜੰਗਲਾਂ ਪ੍ਰਤੀ ਜਾਗਰੂਕ ਕਰਨਾ ਠੀਕ ਹੈ ਜੀ ਵਾਤਾਵਰਨ ਪ੍ਰਤੀ ਆਪਾਂ ਹੁਣ ਆਪਾਂ ਕਿਸੇ ਨੂੰ ਕਹੀਏ ਵੀ ਕੋਈ ਰੁੱਖ ਲਗਾਓ ਰੁੱਖ ਬਚਾਓ ਜਾਂ ਜੰਗਲਾਂ ਨੂੰ ਮਤਲਬ ਅੱਗਾਂ ਤੋਂ ਰੁੱਖਾਂ ਨੂੰ ਬਚਾਓ ਹੈ ਨਾ ਕੋਈ ਨਹੀਂ ਇੱਦਾਂ ਸਮਝਦਾ ਸਹੀ ਹੈ ਇੱਕ ਇਹ ਅਵੇਅਰਨੈਸ ਕੈਂਪ ਹੈ ਫੋਰੈਸਟ ਡਿਪਾਰਟਮੈਂਟ ਵੱਲੋਂ ਅਵੇਅਰਨੈਸ ਕੈਂਪ ਬਣਾਇਆ ਗਿਆ ਜੀ ਠੀਕ ਹੈ ਜੀ ਟੈਂਪਰੇਰੀ ਕੰਸਟਰਕਸ਼ਨ ਹੈ ਸਾਰੀ ਇਹ ਕੋਈ ਪਰਮਾਨੈਂਟ ਨਹੀਂ ਇਹਦੇ ਵਿੱਚ ਅਤੇ ਜਦੋਂ ਪਬਲਿਕ ਇੱਥੇ ਆਊਗੀ ਇੱਥੇ ਬੈਠੂਗੀ ਇੱਥੇ ਖਾਣਾ ਬਾਣਾ ਖਾਊਗੀ ਆਰਾਮ ਕਰੂਗੀ ਫਿਰ ਉਹਨਾਂ ਨੂੰ ਪਤਾ ਲੱਗੂਗਾ ਵੀ ਵਾਕਿਆ ਕੁਦਰਤ ਕੀ ਹੁੰਦੀ ਹੈ ਕੁਦਰਤ ਨਾਲ ਸਾਂਝ ਕਿਵੇਂ ਪਾਉਣੀ ਹੈ ਕੁਦਰਤ ਨਾਲ ਕਿੱਦਾਂ ਸਾਂਝ ਪਾਉਣੀ ਹੈ ਉਹ ਇਸੇ ਮਿਸ਼ਨ ਕਰਕੇ ਪੰਜਾਬ ਸਰਕਾਰ ਵੱਲੋਂ ਸਾਡੇ ਜਿਹੜੇ ਉੱਚ ਅਧਿਕਾਰੀ ਹੈਗੇ ਸਾਡੇ PCCF ਸਾਹਿਬ ਨੇ ਤਾਂ CF ਸਾਹਿਬ ਕੰਜ਼ਰਵੇਟਰ ਆਫ ਫੋਰੈਸਟ ਨੇ ਸ਼੍ਰੀ ਸੰਜੀਵ ਤਿਵਾੜੀ ਜੀ ਜੀ ਸਾਨੂੰ ਦੱਸਿਆ ਅਸੀਂ ਫਿਰ ਪੰਚਾਇਤ ਨਾਲ ਤਾਲਮੇਲ ਕਰਕੇ ਹੌਲੀ ਹੌਲੀ ਇੰਪਲੀਮੈਂਟ ਕਰਤਾ ਸਾਰਾ ਬਾਕੀ ਇਹ ਜੀ ਸਾਰਾ ਫੋਰੈਸਟ ਪ੍ਰੋਟੈਕਸ਼ਨ ਕਮੇਟੀ ਥਾਣਾ ਜਿਹੜਾ ਉਹ ਉਹਨਾਂ ਦੇ ਅੰਡਰ ਹੀ ਆ ਜੀ ਓਕੇ ਅਸੀਂ ਉਹਨਾਂ ਵੱਲੋਂ ਹੀ ਇਹ ਸਾਰਾ ਦੇਖ ਰੇਖ ਵੀ ਇਹਨਾਂ ਦੀ ਉਹਨਾਂ ਵੱਲੋਂ ਕੀਤੀ ਜਾਂਦੀ ਹੈ ਔਰ ਜੋ ਇਹਨਾਂ ਦੀ ਜੋ ਵੀ ਇਨਕਮ ਆਉਂਦੀ ਹੈ ਉਹ ਸਾਰੀ ਉਹਨਾਂ ਦੇ ਖਾਤੇ 'ਚ ਜਾਂਦੀ ਹੈ ਜੀ ਉਹਨਾਂ ਨੂੰ ਮਿਲਦੀ ਹੈ ਸਾਡਾ ਇਹਦੇ ਵਿੱਚ ਕੋਈ ਰੋਲ ਨਹੀਂ ਹੈ ਓਕੇ ਤਾਂ ਅਸੀਂ ਸਿਰਫ ਮੈਨੇਜਮੈਂਟ ਜ਼ਰੂਰ ਮਤਲਬ ਇਹ ਪਿੰਡ ਵਾਲਿਆਂ ਨੂੰ ਜਾਂਦਾ ਇਹ ਪਿੰਡ ਵਾਲਿਆਂ ਨੂੰ ਹੈ ਪਿੰਡ ਦਾ ਜਿਹੜਾ ਰੁਜ਼ਗਾਰ ਹੈ 8-10 ਬੰਦਿਆਂ ਨੂੰ ਹੁਣ ਰੁਜ਼ਗਾਰ ਮਿਲਿਆ ਮਤਲਬ ਠਾਣਾ ਪਿੰਡ ਆ ਇੱਥੇ ਲੋਕਲ ਜਦੋਂ ਇਹ ਬਣਿਆ ਸੀ ਉਦੋਂ ਵੀ 40-50 ਬੰਦਿਆਂ ਨੂੰ ਹੀ ਰੁਜ਼ਗਾਰ ਦਿੱਤਾ ਸੀ ਜੀ ਹੁਣ ਵੀ 7-8-10 ਬੰਦੇ ਜਿਹੜੇ ਸਾਡੇ ਕੋਲ ਰੈਗੂਲਰ ਚੱਲ ਰਹੇ ਆ ਪਿੰਡ ਦਾ ਹੀ ਆ ਸਾਰਾ ਕੁਝ ਜੀ ਓਕੇ ਹਾਂਜੀ ਇਹ ਪਿੰਡ ਦਾ ਹੀ ਆ ਮੋਟਿਵ ਸਾਡਾ ਹੀ ਸੀ ਮੈਂ ਉਹ ਮੁੰਡਿਆਂ ਤੋਂ ਵੀ ਪੁੱਛ ਰਿਹਾ ਸੀ ਉਹ ਕਹਿੰਦੇ ਸੀ ਲੋਕਲ ਹੀ ਆ ਅਸੀਂ ਇੱਥੋਂ ਦੇ ਰਹਿਣ ਵਾਲੇ ਆ ਜਿਹੜੇ ਕੰਮ ਕਰਦੇ ਨੇ ਲੋਕਲ ਹੀ ਆ ਜੀ ਹੁਣ ਜਿਹੜੀ ਕਿਚਨ ਹੈ ਸਾਡੀ ਉਹ ਵੀ ਉਹਨਾਂ ਦੀ ਹੈ ਜੀ ਪਿੰਡ ਵਾਲਿਆਂ ਦੀ ਹੈ ਜੀ ਸਾਡੀ ਬਿਲਕੁਲ ਨਹੀਂ ਬਹੁਤ ਕਮਾਲ ਆਨੰਦ ਆਉਂਦਾ ਪੂਰਾ ਇੱਥੇ ਦੇਖੋ ਹਵਾ ਹਰਾ ਕਿੰਨਾ ਵਧੀਆ ਇੱਥੇ ਮੈਨੂੰ ਲੱਗਦਾ ਕਿਸੇ ਏਸੀ ਉਸੀ ਦੀ ਲੋੜ ਹੀ ਨਹੀਂ ਜਿੱਦਾਂ ਗਰਮੀ ਦਾ ਮਹੀਨਾ ਚੱਲ ਰਿਹਾ ਅੱਜ ਕੱਲ੍ਹ ਹਾਂਜੀ ਏਸੀ ਦੀ ਲੋੜ ਨਹੀਂ ਹੈ ਜੀ ਪਰ ਫਿਰ ਵੀ ਚਲੋ ਅਸੀਂ ਏਸੀ ਉਸੀ ਹਾਂ ਤੁਸੀਂ ਫੈਸਿਲਿਟੀਜ਼ ਵੈਸੇ ਦਿੱਤੀਆਂ ਪਈਆਂ ਦਿੱਤੀਆਂ ਜੀ ਸਾਰਾ ਕੁਝ ਸਹੀ ਹੈ ਇਹ ਚੰਗੀ ਗੱਲ ਮੈਨੂੰ ਲੱਗੀ ਵੀ ਪਿੰਡ ਵਾਲਿਆਂ ਨੂੰ ਵੀ ਨਾਲ ਦੀ ਨਾਲ ਰੁਜ਼ਗਾਰ ਕਿਉਂਕਿ ਜਿੰਨੀ ਕੁ ਇੱਥੋਂ ਇਨਪੁਟ ਆ ਰਹੀ ਹੈ ਉਹ ਯੂਜ਼ ਉੱਧਰ ਹੋ ਰਹੀ ਹੈ ਉਹਨਾਂ ਦੇ ਲਈ ਪਿੰਡ ਦੇ ਰੁਜ਼ਗਾਰ ਮਿਲੂਗਾ ਇੱਕ ਪਿੰਡ ਦੀ ਡਿਵੈਲਪਮੈਂਟ ਹੋਊ ਜਿਹੜਾ ਪੈਸਾ ਇਹ ਆਪ ਹੀ ਜਨਰੇਟ ਕਰ ਰਹੇ ਆ ਪਿੰਡ ਵਾਲੇ ਠੀਕ ਹੈ ਨਾ ਜੀ ਇਸ ਜਗ੍ਹਾ ਤੋਂ ਪੰਜਾਬ ਸਰਕਾਰ ਨੇ ਪੈਸਾ ਲਾ ਕੇ ਪਿੰਡ ਨੂੰ ਦੇ ਦਿੱਤਾ ਸਹੀ ਹੈ
वह पिंड वाले अपनी मेहनत नाल इतों जो भी इनपुट होगी आउटपुट होगी सारा उन्होंने खाते से जाना जी। होर बंदे की आनंद ले सकते इतों एक बोटिंग होगी एक रहन सहन वाला हो गया एक सर जंगल सफारी है जी साड़ी इतने अच्छा। देरिया साड़ा रेस्ट हाउस है इतों 20 मिनट का रस्ता ओके ते एक कुका नेट तक खड है जी पानी वाली ओके 24 घंटे मतलब सारा साल 24 घंटे पानी अपने आप ही ਜਿਹੜਾ ਜ਼ਮੀਨ ਦੇ ਵਿੱਚੋਂ ਨਿਕਲਦਾ ਔਰ ਉਹ ਪਾਣੀ ਜਿਹੜਾ ਢੋਲਵਾਹੇ ਡੈਮ 'ਚ ਚਲ ਜਾਂਦਾ ਜਿਹੜਾ ਦੇਰੀਆਂ ਤੋਂ ਇਧਰਲੇ ਪਾਸੇ ਵਾਲਾ ਪਾਣੀ ਆਉਂਦਾ ਸਾਰਾ ਉਹ ਡੈਮ 'ਚ ਇੱਥੇ ਆ ਜਾਂਦਾ ਇਸ ਡੈਮ ਦੇ ਵਿੱਚ ਆਉਂਦਾ ਔਰ ਬਾਕੀ ਜੋ ਵੀ ਬਰਸਾਤ ਪੈਂਦੀ ਹੈ ਉਹ ਵੀ ਪਾਣੀ ਸਾਰਾ ਇੱਥੇ ਆਪਾਂ ਇਕੱਠਾ ਕਰਦੇ ਹਾਂ ਬਿਲਕੁਲ ਤਾਂ ਦੋਸਤੋ ਤੁਸੀਂ ਇੱਥੇ ਜ਼ਰੂਰ ਪਹੁੰਚ ਸਕਦੇ ਹੋ ਵੇਖ ਸਕਦੇ ਹੋ ਆਨੰਦ ਲੈ ਸਕਦੇ ਹੋ ਅਸੀਂ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਕਿ ਅਗਲੇ ਪਾਸੇ ਜਿੱਧਰ ਵਾਈਲਡ ਲਾਈਫ ਸਫਾਰੀ ਦੀ ਗੱਲ ਕਰਦੇ ਉੱਧਰ ਵੀ ਲੈ ਕੇ ਚੱਲਦੇ ਹਾਂ ਉਹ ਵੀ ਦਿਖਾਉਂਦੇ ਹਾਂ ਉਹਦਾ ਵੱਖਰਾ ਕੀ ਖਰਚਾ ਲੈਂਦੇ ਹੋ ਜੀ ਉਹਦਾ ਜੀ ਅਸੀਂ ਬਹੁਤ ਘੱਟ ਹੈ ਜੀ 450 ਰੁਪਇਆ ਲੈਂਦੇ ਹਾਂ ਜੀ ਓਕੇ ਠੀਕ ਆ ਜੀ ਚੱਲੀਏ ਫਿਰ ਉੱਧਰ ਨੂੰ ਆਪਾਂ ਦੇਖਦੇ ਹਾਂ ਨਾਲ ਦੀ ਨਾਲ ਅੱਛਾ ਅਟੈਚ ਬਾਥਰੂਮ ਦਿੱਤਾ ਜੀ ਨਾਲ ਹਾਂਜੀ ਇਹ ਅਟੈਚ ਬਾਥਰੂਮ ਹੈ ਜੀ ਬਹੁਤ ਸਫਾਈ ਹੈ ਜੀ ਇਹਦੇ ਵਿੱਚ ਇਹ ਵੀ ਬੜਾ ਕਮਾਲ ਦਾ ਬਣਾਇਆ ਤੁਸੀਂ ਆਪਾਂ ਚੱਲਦੇ ਹਾਂ ਜੀ ਡੈਮ ਵੱਲ ਨੂੰ ਕਾਫੀ ਰੌਣਕਾਂ ਲੱਗੀਆਂ ਵੀ ਸੱਜਣ ਘੁੰਮਣ ਆਏ ਪਏ ਨੇ ਬਾਈ ਕਿਹੜੀ ਜਗ੍ਹਾ ਤੋਂ ਆਏ ਹੋ ਲੁਧਿਆਣੇ ਤੋਂ ਜੀ ਲੁਧਿਆਣੇ ਤੋਂ ਬੜੀ ਦੂਰੋਂ ਆਏ ਹੋ ਇਧਰਲੇ ਪਾਸੇ ਕਿਵੇਂ ਪਤਾ ਲੱਗਿਆ ਇੱਥੋਂ ਦਾ ਅਸੀਂ ਰਾਤੀ ਉਹਦੇ ਤੇ ਵੇਖਿਆ ਸੀਗਾ ਫੇਸਬੁੱਕ ਤੇ ਅੱਛਾ ਅਸੀਂ ਐਵੇਂ ਬੈਠੇ ਰਾਤੀ 8 ਵਜੇ ਅਸੀਂ ਚੱਲ ਅੱਜ ਇੱਧਰ ਹੀ ਚੱਲੋ ਓਕੇ ਆਪਣੀ ਹੋਲੀ ਦੀ ਛੁੱਟੀਆਂ ਸੀਗੀਆਂ ਤੇ ਜਾਣ ਦਾ ਸ਼ਿਮਲੇ ਦਾ ਪਲਾਨ ਸੀਗਾ ਤੇ ਫੇਸਬੁੱਕ ਤੇ ਆਪਾਂ ਦੇਖ ਲਿਆ ਕਿ ਇਦਾਂ ਕੋਈ ਲੋਕੇਸ਼ਨ ਕੋਈ ਨਵੀਂ ਜੀ ਚੀਜ਼ ਹੁੰਦੀ ਹੈ ਨਾ ਦੇਖ ਲਈਏ ਫਿਰ ਬੰਦਾ ਕਹਿੰਦਾ ਕਿ ਚਲੋ ਇੱਕ ਵਾਰੀ ਜਾ ਕੇ ਆਈਏ ਤੇ ਆਏ ਆ ਏਰੀਆ 'ਚ ਇੱਕ ਤਰ੍ਹਾਂ ਪਹਿਲਾਂ ਲੱਗਿਆ ਕਿ ਹਾਂ ਜੰਗਲ ਟਾਈਪ 'ਚ ਹੈ ਬਟ ਆਏ ਜਦੋਂ ਲੋਕੇਸ਼ਨ ਦੇਖੀ ਤਾਂ ਬਹੁਤ ਜ਼ਿਆਦਾ ਮਤਲਬ ਆਉਣ ਵਾਲੇ ਟਾਈਮ 'ਚ ਪਤਾ ਕਿ ਹਾਂ ਡਿਵੈਲਪਮੈਂਟ ਹੋਊਗੀ ਜਿਸ ਹਿਸਾਬ ਨਾਲ ਆਪਾਂ ਖਾਣਾ ਪੀਣਾ ਦੇਖਿਆ ਜਾਂ ਕੁਛ ਵੀ ਖਾਣਾ ਪੀਣਾ ਬਹੁਤ ਜੈਨੂਅਨ ਆ ਪ੍ਰਾਈਜ਼ ਬਹੁਤ ਜੈਨੂਅਨ ਆਨੰਦ ਆਇਆ ਪੂਰਾ ਬਹੁਤ ਵਧੀਆ ਜੀ ਚਲੋ ਠੀਕ ਆ ਲਓ ਫਿਰ ਆਨੰਦ ਕਰੋ ਇੰਜੋਏ ਠੀਕ ਆ ਅੰਕਲ ਜੀ ਥੈਂਕ ਯੂ ਓਕੇ ਜੀ ਅਸੀਂ ਫਿਰ ਉੱਪਰਲੇ ਪਾਸੇ ਡਾਇਨਿੰਗ ਵਾਲੇ ਪਾਸੇ ਪਹੁੰਚ ਗਏ ਉਹ ਸਾਹਮਣੇ ਜੀ ਕਿਚਨ ਆ ਨਾ ਉੱਧਰੋਂ ਸਾਰਾ ਕੁਝ ਤਿਆਰ ਹੋ ਕੇ ਆ ਰਿਹਾ ਆਹ ਪੂਰੀ ਓਵਰਆਲ ਸਿਟਿੰਗ ਆ ਇਹ ਓਵਰਆਲ ਸਿਟਿੰਗ ਆ ਜੀ ਇੱਥੇ ਆਪਾਂ ਟੈਂਪਰੇਰੀ ਹਟਸ ਬਣਾਵਾਂਗੇ ਜੀ ਹਾਂ ਆਉਣ ਵਾਲੇ ਸਮੇਂ 'ਚ ਡਿਵੈਲਪ ਕਰ ਸਕਦੇ ਹਾਂ ਆਪਾਂ ਇਹਨੂੰ ਕਾਫੀ ਮੈਂ ਵੇਖ ਰਿਹਾ ਕਿ ਜਿਹੜੇ ਵਿਜ਼ਟਰ ਨੇ ਕਾਫੀ ਦੂਰੋਂ ਦੂਰੋਂ ਆ ਰਹੇ ਨੇ ਬਹੁਤ ਜੀ ਦਿੱਲੀ ਤੋਂ ਵੀ ਬੜੇ ਦੂਰੋਂ ਆਉਂਦੇ ਜੀ ਦਿੱਲੀ ਪੰਜਾਬ ਸਾਰਾ ਹਰੇਕ ਜਗ੍ਹਾ ਤੋਂ ਆ ਰਹੇ ਜੀ ਚਲੋ ਜੀ ਅਸੀਂ ਹੁਣ ਜਿਪਸੀ 'ਚ ਚੜ ਕੇ ਅਤੇ ਜੰਗਲ ਦਾ ਗੇੜਾ ਮਾਰਨ ਚੱਲੇ ਹਾਂ ਜੀ ਜਸਪਾਲ ਹੋਣਾ ਨਾਲ ਲੱਗ ਗਈ ਹੈ ਜੀ ਲੱਗ ਗਈ ਹੈ ਜੀ 20-30 ਮਿੰਟ ਦਾ ਚਲੋ ਭਾਜੀ ਵਣ ਵਿਭਾਗ ਬੜੇ ਚੰਗੇ ਵੈਸੇ ਉਪਰਾਲੇ ਕਰ ਰਿਹਾ ਟੂਰਿਜ਼ਮ ਲਈ ਬਹੁਤ ਵਧੀਆ ਜੀ ਬਹੁਤ ਵਧੀਆ ਕਿਸੇ ਧਰਤੀ ਨੂੰ ਭਾਗ ਲੱਗਣ ਵਾਲੀ ਗੱਲ ਹੈ ਜੀ ਦੇਖੋ ਕਿੰਨੇ ਸੰਗਤ ਆ ਰਹੀ ਇੱਥੇ ਜਨਤਾ ਆ ਰਹੀ ਹੈ ਹਨਾ ਬਿਲਕੁਲ ਸਿੱਖਣ ਵਾਸਤੇ ਆ ਰਹੇ ਲੋਕ ਵੈਸੇ ਵੀ ਕੁਦਰਤ ਨਾਲ ਜੁੜਨਾ ਚਾਹੀਦਾ ਹੈ ਬਿਲਕੁਲ ਲੋਕ ਤਾਂ ਹੀ ਆ ਰਹੇ ਨੇ ਜਸਪਾਲ ਜੀ ਇਹ ਤਾਂ ਫਿਰ ਆਪਾਂ ਵਿਚਾਲੇ ਜੰਗਲ ਦੇ ਤਕਰੀਬਨ ਪਹੁੰਚ ਚੁੱਕੇ ਹਾਂ ਹਾਂਜੀ ਕਾਫੀ ਡੀਪਲੀ ਆ ਗਏ ਹਾਂ ਜੀ ਆਪਾਂ ਬਹੁਤ ਜ਼ਿਆਦਾ ਲੱਗ ਗਿਆ ਗਏ ਠੀਕ ਹੈ ਇਹ ਆਪਾਂ ਵੇਖ ਰਹੇ ਹਾਂ ਕਿਤੇ ਕਿਤੇ ਬੂਟੇ ਕੱਟੇ ਵੱਡੇ ਜੇ ਇਹ ਕਾਂਟ ਛਾਂਟ ਕਰਨੀ ਪੈਂਦੀ ਨਾਲ ਦੀ ਨਾਲ ਤੁਸੀਂ ਬੰਦੇ ਲਾਏ ਨੇ ਹਾਂਜੀ ਇਹ ਬੰਦੇ ਲਾਏ ਆ ਜੀ ਅਸੀਂ ਇੱਥੇ ਪਲਾਂਟੇਸ਼ਨਾਂ ਕਰਾਉਂਦੇ ਹਾਂ ਜੀ ਓਕੇ ਅਤੇ ਜੋ ਜਨਤਾ ਆਉਂਦੀ ਹੈ ਉਹਨਾਂ ਨੂੰ ਪਲਾਂਟੇਸ਼ਨਾਂ ਬਾਰੇ ਵੀ ਦੱਸਦੇ ਹਾਂ ਜੰਗਲਾਂ ਦੇ ਵਿੱਚ ਕਿੱਦਾਂ ਬੂਟੇ ਲਾਈਦੇ ਆ ਹਾਂਜੀ ਸਹੀ ਹੈ ਨਾਲ ਜਿਹੜਾ ਮੇਨਟੇਨ ਵੀ ਰੱਖਣਾ ਹੀ ਰੱਖਣਾ ਨਾਲ ਮੇਨਟੇਨ ਵੀ ਰੱਖਣਾ ਜਾਨਵਰ ਜੁਨਵਰ ਤਾਂ ਇੱਥੇ ਤੁਰੇ ਫਿਰਦੇ ਹੋਣੇ ਉਦੀ ਜਾਨਵਰ ਬਹੁਤ ਹੈ ਜੀ ਬਹੁਤ ਹੈ ਜੀ ਲੈਪਰਡ ਵਗੈਰਾ ਹੈਗੇ ਆ ਜੀ ਤੇ ਪਾੜਾ ਵੀ ਹੈਗਾ ਅੱਛਾ ਪਾੜਾ ਕਿਹਨੂੰ ਕਹਿੰਦੇ ਸਾਂਬਰ ਪਾੜਾ ਇੱਕ ਬੱਕਰਾ ਟਾਈਪ ਦਾ ਜਾਨਵਰ ਹੁੰਦਾ ਅੱਛਾ 15-16 ਕਿਲੋ ਦੇ 20 ਕਿਲੋ ਦਾ ਵੇਟ ਦੇ ਲਾਗੇ ਓਕੇ ਹਾਂਜੀ ਖੜੀਆਂ ਖੰਨਾਂ ਤੇ ਚੜ ਜਾਂਦਾ ਅੱਛਾ ਜੇ ਜੰਗਲ ਨਾ ਹੋਣ ਤਾਂ ਜਾਨਵਰ ਵੀ ਕਿੱਥੇ ਜਾਣ ਸਹੀ ਗੱਲ ਹੈ ਜੀ ਚੀਲ ਇੱਥੇ ਕਾਫੀ ਬਹੁਤ ਜ਼ਿਆਦਾ ਹੈ ਹਾਂਜੀ ਇਹ ਚੀਲ ਦਾ ਜੰਗਲ ਹੈ ਜੀ ਇਹਨਾਂ ਰੁੱਖਾਂ ਦੀ ਉਮਰ ਕਾਫੀ ਹੋਣੀ ਬਹੁਤ ਜ਼ਿਆਦਾ ਪੁਰਾਣੇ ਨੇ ਤਕਰੀਬਨ ਕਾਫੀ ਪੁਰਾਣੇ ਆ ਜੀ ਇਹ ਤਾਂ ਨੇਚਰਲੀ ਆ ਬੂਟੇ ਜੰਗਲ ਜਿਹੜੇ ਸਾਡੇ ਵੱਡੇ ਦਰਖਤ ਹੈ
ਤੁਸੀਂ ਬੰਦੇ ਨੂੰ ਪੂਰਾ ਆਨੰਦ ਦਵਾ ਦਿੰਦੇ ਹੋ ਜਿਹੜਾ ਵੀ ਇੱਧਰ ਆਉਂਦਾ। ਤੁਹਾਨੂੰ ਆਇਆ ਜੀ ਆਨੰਦ? ਹਾਂ ਸਾਨੂੰ ਤਾਂ ਆਇਆ, ਇਸੇ ਕਰਕੇ ਜਦੋਂ ਸਾਨੂੰ ਪਤਾ ਲੱਗਿਆ ਵੀ ਐਵੇਂ ਦੀ ਕੋਈ ਜਗ੍ਹਾ ਹੈਗੀ, ਮੈਂ ਕਿਹਾ ਚਲੋ ਜਾ ਕੇ ਆਉਂਦੇ ਹਾਂ। ਹੁਸ਼ਿਆਰਪੁਰ ਆਉਂਦੇ ਜਾਂਦੇ ਰਹੀਦਾ, ਪਰ ਇਹ ਨਹੀਂ ਪਤਾ ਸੀ ਵੀ ਸਰਕਾਰੀ ਤੌਰ 'ਤੇ ਵੀ ਉਹਦਾ ਐਵੇਂ ਦਾ ਹੋ ਰਿਹਾ ਕੁਛ। ਹੁਣ ਅਸੀਂ ਜਿੱਦਾਂ ਲੁਧਿਆਣੇ ਜਾਂਦੇ ਹਾਂ ਜਾਂ ਜਲੰਧਰ ਜਾਂਦੇ ਹਾਂ, ਕਿੰਨਾ ਉੱਥੇ ਇਨਵਾਇਰਮੈਂਟ ਖਰਾਬ ਹੋਇਆ, ਧੂੰਆਂ ਕਿੰਨਾ ਉੱਥੇ ਆ ਰਿਹਾ। ਜੀ ਜੀ ਜੀ, ਇੱਥੇ ਤਾਂ ਸਾਫ਼ ਹਵਾ ਜੀ, 100% ਆਕਸੀਜਨ ਹੈ। ਬਿਲਕੁਲ, ਬਹੁਤ ਹੀ ਆਨੰਦ ਆ ਰਿਹਾ। ਜਸਪਾਲ ਹੋਣੀ ਬੜਾ ਵਧੀਆ ਥਾਂ ਤੋਂ ਸਾਨੂੰ ਘੁਮਾ ਰਹੇ ਨੇ। ਆਹ ਤਾਂ ਜੀ ਆਫ ਰੋਡਿੰਗ ਵਾਲਾ ਹਿਸਾਬ ਕਿਤਾਬ ਹੀ ਹੈ ਨਾ ਪੂਰਾ ਜੀ? ਆਫ ਰੋਡਿੰਗ ਹੈ ਜੀ, ਉਸ ਤੋਂ ਵੀ ਉੱਤੇ ਹੈ ਜੀ। ਇਹ ਤੁਹਾਨੂੰ ਸਾਰਾ ਕੁਝ 450 ਰੁਪਏ 'ਚ ਮਿਲ ਰਿਹਾ। ਬੜੀ ਲੰਬੀ ਅਸੀਂ ਇਹ ਡਰਾਈਵ ਕਰਕੇ ਇੱਥੇ ਪਹੁੰਚੇ ਹਾਂ ਅਤੇ ਉਤਰੀਏ, ਪਹੁੰਚ ਗਏ ਜੀ, ਪਹੁੰਚ ਗਏ ਜੀ। ਆ ਜਾਓ ਫੋਰੈਸਟ ਡਿਪਾਰਟਮੈਂਟ ਦਾ ਹੈਗਾ, ਇੱਥੇ ਪਾਰਕ ਬਣਾਇਆ ਹੈਗਾ। ਜਿਸ ਤਰ੍ਹਾਂ ਉੱਚੇ ਨੀਵੇਂ ਪਹਾੜਾਂ ਚੋਂ ਨਿਕਲਦੇ ਹੋਏ ਪਾਣੀ ਦਾ ਆਨੰਦ ਲੈਂਦੇ ਹੋਏ ਇੱਥੇ ਪਹੁੰਚੇ ਆ। ਚਲੋ ਇੱਥੇ ਵੀ ਵੇਖੀਏ ਕੀ ਕੁਛ ਆ। ਜਿਸ ਤਰ੍ਹਾਂ ਹੁਣ ਉੱਥੇ ਰੁਕੇ ਆ, ਉੱਥੇ ਖਾ ਪੀ ਕੇ ਆਪਣਾ ਇੰਜੋਏ ਕਰਕੇ ਇੱਧਰ ਦੀ ਨਿਕਲ ਜਾਣਗੇ। ਠੀਕ ਹੈ, ਅਕਸਰ 12 ਵਜੇ ਸਟਾਰਟ ਹੁੰਦੇ ਆਉਣੇ, ਸ਼ਾਮ ਨੂੰ ਫਿਰ ਇੱਧਰ ਆ ਜਾਂਦੇ 4 ਵਜੇ। ਸਹੀ ਆ। ਇਹ ਤਾਂ ਜਸਪਾਲ ਜੀ ਬੜਾ ਵਧੀਆ ਉਪਰਾਲਾ ਕੀਤਾ ਪਿਆ, ਫੋਰੈਸਟ ਡਿਪਾਰਟਮੈਂਟ ਬੜਾ ਕੁਛ ਕਰਦਾ। ਹਾਂਜੀ, ਬਹੁਤ ਵਧੀਆ ਕੀਤਾ, ਪਰ ਕਦੀ ਉਹੀ ਨਿਗਾਹ 'ਚ ਨਹੀਂ ਆਇਆ ਜਿੱਦਾਂ ਇੱਦਾਂ ਚੀਜ਼ਾਂ ਲਿਆਉਣੀਆਂ ਚਾਹੀਦੀਆਂ ਵੀ ਟੂਰਿਜ਼ਮ ਪ੍ਰਮੋਟ ਪੰਜਾਬ 'ਚ ਵੀ ਹੋਵੇ। ਵੀ ਪੰਜਾਬ 'ਚ ਆਪਾਂ ਕਹਿੰਦੇ ਹਾਂ ਵੀ ਹਿਮਾਚਲ ਨੂੰ ਚਲ ਜਾਓ ਜਾਂ ਕਸ਼ਮੀਰ ਨੂੰ ਚਲ ਜਾਓ, ਪਰ ਪੰਜਾਬ ਦੇ ਵਿੱਚ ਵੀ ਬੜੀ ਬਿਊਟੀ ਆ, ਬਹੁਤ ਕੁਛ ਆ ਪੰਜਾਬ 'ਚ ਵੇਖਣ ਵਾਲਾ। ਕੁਛ ਆ ਜੀ, ਦੇਖੋ ਤੁਹਾਡੇ ਸਾਹਮਣੇ ਹੀ ਆ ਜੰਗਲ, ਕਿੱਡੇ ਕਿੱਡੇ ਭਾਰੇ ਜੰਗਲ ਆ, ਵੱਡੇ ਜੰਗਲ, ਕਿੱਡੇ ਕਿੱਡੇ ਪਹਾੜ ਨੇ ਆਪਾਂ ਜਿਹੜੇ ਵੇਖ ਕੇ ਆਏ ਹਾਂ। ਹਾਂਜੀ ਹਾਂਜੀ, ਇਹ ਵਾਲੀ ਜਗ੍ਹਾ ਤਾਂ ਬਹੁਤ ਪੁਰਾਣੀ ਬਣੀ ਲੱਗਦੀ ਜੀ। ਨਹੀਂ, ਇਹ ਵੀ 3-4 ਸਾਲ ਪੁਰਾਣੀ ਹੈ ਜੀ, ਨਵੀਂ। ਓਕੇ, ਇਹ ਤਾਂ ਕਾਫੀ ਪੁਰਾਣੀ ਹੈ, ਤਕਰੀਬਨ 35-40 ਸਾਲ ਪੁਰਾਣਾ ਜੀ ਸਾਡੀ ਬਿਲਡਿੰਗ। ਅੱਛਾ, ਇਹਦੀ ਆਪਾਂ ਗੱਲ ਕਰਦੇ, ਇਹ ਗੈਸਟ ਹਾਊਸ ਹੈ? ਇਹ ਸਾਡਾ ਗੈਸਟ ਹਾਊਸ ਹੈ ਜੀ। ਹਾਂਜੀ, ਓਕੇ, ਰੈਸਟ ਹਾਊਸ ਵੀ ਬੜਾ ਵਧੀਆ ਬਣਾਇਆ ਜੀ ਗੈਸਟ ਹਾਊਸ ਇੱਥੋਂ ਵਾਲਾ। ਹਾਂਜੀ, ਇਹ ਪੂਰਾ ਜੰਗਲ ਦੇ ਵਿੱਚ ਆ ਕੇ ਆ ਗੈਸਟ ਹਾਊਸ, ਜੰਗਲ ਦੇ ਵਿੱਚ ਆ ਜੀ ਇਹ ਸਾਰਾ। ਇੱਧਰ ਜੰਗਲ 'ਚ ਬਾਲਕੋਨੀ, ਸਾਰਾ ਕੁਛ ਬਾਹਰਲਾ ਪਾਸਾ। ਪੰਜਾਬ ਦੇ ਵਿੱਚ ਵੀ ਬਹੁਤ ਕੁਝ ਵੇਖਣ ਵਾਲਾ, ਜਿਵੇਂ ਅੱਜ ਅਸੀਂ ਵੇਖ ਰਹੇ ਹਾਂ, ਨਾਲ ਦੀ ਨਾਲ ਤੁਹਾਨੂੰ ਵਿਖਾ ਵੀ ਰਹੇ ਹਾਂ, ਅਤੇ ਜ਼ਰੂਰ ਪੰਜਾਬ 'ਚ ਵੀ ਘੁੰਮੋ ਫਿਰੋ, ਕਿਉਂਕਿ ਬਹੁਤਿਆਂ ਨੇ ਪੰਜਾਬ ਦਾ ਇਹ ਹੁਸ਼ਿਆਰਪੁਰ ਦਾ ਇਹ ਵਾਲਾ ਹਿੱਸਾ ਨਹੀਂ ਵੇਖਿਆ ਹੋਣਾ ਕਿ ਪੰਜਾਬ 'ਚ ਵੀ ਇੱਦਾਂ ਦਾ ਕੁਛ ਹੈਗਾ। ਅਸੀਂ ਹਿਮਾਚਲ ਜਾਂਦੇ ਹਾਂ ਜਿਵੇਂ ਗੱਲ ਕਰਦੇ ਹਾਂ, ਕਸ਼ਮੀਰ ਜਾਂਦੇ ਹਾਂ, ਪਰ ਪਹਿਲਾਂ ਸਾਡੇ ਘਰ 'ਚ ਕਿੰਨਾ ਕੁਛ ਵੇਖਣ ਵਾਲਾ ਇਹ ਜ਼ਰੂਰ ਵੇਖੋ ਜੀ। ਇੱਥੇ ਤਾਂ ਬੰਦਾ ਸਵੇਰ ਨੂੰ ਬੜਾ ਵਧੀਆ ਸੁੱਤਾ ਉੱਠੇ ਅਤੇ ਜੰਗਲ ਆਲੇ ਦੁਆਲੇ ਪੂਰੀ ਪੰਛੀਆਂ ਦੀ ਚਹਿਚਹਾਟ ਨਾਲ ਉੱਠੂਗਾ। ਇਹ ਵਾਲਾ ਆਨੰਦ ਜੀ ਉਹ ਵਾਲੀਆਂ ਟੂਰਿਸਟ ਪਲੇਸਾਂ 'ਤੇ ਨਹੀਂ ਆਉਣਾ ਜਾ ਕੇ ਜਿੱਥੇ ਸਾਰੀ ਜਨਤਾ ਜਾਂਦੀ ਹੈ, ਕਿਉਂਕਿ ਇੱਥੇ ਟਾਵਾਂ ਟਾਵਾਂ ਬੰਦੇ ਹੀ ਪਹੁੰਚ ਰਿਹਾ ਹਾਲੇ ਤੱਕ ਮੈਨੂੰ ਲੱਗਦਾ। ਬੜਾ ਵਧੀਆ ਜੀ ਤੁਹਾਡਾ ਸਾਰਾ ਇੱਥੋਂ ਦਾ ਗੈਸਟ ਹਾਊਸ, ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ। ਅਤੇ ਇਹ ਤੁਸੀਂ ਦੱਸ ਰਹੇ ਨੰਬਰਦਾਰ ਸਾਹਿਬ, ਇਹਨਾਂ ਨੇ ਮੇਨਟੇਨ ਕਰਕੇ ਰੱਖਿਆ ਪਿਆ ਸਾਰਾ ਕੁਛ? ਹਾਂਜੀ ਹਾਂਜੀ, ਇੱਥੋਂ ਪਿੰਡ ਦੇ ਰਹਿਣ ਵਾਲੇ ਹੋ? ਹਾਂਜੀ ਸਰ, ਹਾਂਜੀ ਹਾਂਜੀ। ਕਿਵੇਂ ਦਾ ਲੱਗਦਾ ਫਿਰ ਇੱਥੇ ਨਿੱਤ ਨਵੇਂ ਬੰਦੇ ਆਉਂਦੇ ਨੇ? ਹਾਂਜੀ ਵਧੀਆ, ਸੈਲਾਨੀ ਆਉਂਦੇ ਇੱਥੇ, ਅਤੇ 5-7 ਬੰਦੇ ਨੂੰ ਸਾਨੂੰ ਰੁਜ਼ਗਾਰ ਵੀ ਮਿਲੇ ਆ ਵਧੀਆ। ਪਿੰਡ ਵਾਲੇ ਬੰਦੇ ਹੋ ਜਿਹੜੇ, ਜਿਨ੍ਹਾਂ ਨੇ ਸਾਂਭ ਸੰਭਾਲ ਕੇ? ਹਾਂਜੀ ਸਾਰੇ ਪਿੰਡ ਵਾਲੇ ਅਸੀਂ। ਇਹ ਵੀ ਵਧੀਆ ਨਾ, ਮਹਿਕਮੇ ਨੇ ਤੁਹਾਨੂੰ ਇੱਥੋਂ ਰੁਜ਼ਗਾਰ ਦਿੱਤਾ, ਨਹੀਂ ਤਾਂ ਪਿੰਡਾਂ ਵਾਲਿਆਂ ਨੂੰ ਇੱਥੇ ਕਰਨ ਲਈ ਕੁਛ ਹੈ ਹੀ ਨਹੀਂ ਸੀ, ਦੂਰ ਜਾਣਾ ਪੈਂਦਾ ਹੋਣਾ। ਦੂਰ, ਬੜੀ ਦੂਰ। ਹੁਣ ਤੁਹਾਨੂੰ ਘਰੇ ਕੰਮ ਮਿਲ ਗਿਆ? ਘਰ 'ਚ ਹੀ ਮਿਲ ਗਿਆ ਕੰਮ ਸਾਨੂੰ। ਚਲੋ ਵਧੀਆ, ਹਾਂਜੀ ਸਰ, ਦੱਬ ਕੇ ਕਰੋ ਫਿਰ ਕੰਮ। ਠੀਕ ਠੀਕ, ਮਿਹਰਬਾਨੀ ਮਿਹਰਬਾਨੀ, ਠੀਕ। ਇਹ ਰੁਜ਼ਗਾਰ ਵਾਲੀ ਵਧੀਆ ਗੱਲ ਲੱਗੀ ਜੀ ਮੈਨੂੰ, ਦੇਖ ਲਓ ਜੀ ਹੁਣ ਤੁਹਾਡੇ ਸਾਹਮਣੇ ਥਾਣੇ ਵੀ ਆਪਾਂ ਵੇਖ ਰਹੇ ਹਾਂ, ਉੱਥੇ ਵੀ ਬੰਦੇ ਕੰਮ 'ਤੇ ਨੇ, ਅਤੇ ਇਸ ਪਿੰਡ 'ਚ ਵੀ ਕੰਮ ਦਿੱਤਾ ਪਿਆ ਬੰਦਿਆਂ ਨੂੰ। ਬਿਲਕੁਲ, ਨਹੀਂ ਤਾਂ ਮੈਂ ਵੇਖ ਰਿਹਾ ਕਈ ਜਿਹੜੇ ਪਹਾੜੀ ਪਿੰਡ ਨੇ ਉਹਨਾਂ ਦੇ ਨੌਜਵਾਨ ਮੁੰਡੇ, ਜਿਹੜੇ ਮੁੰਡੇ ਕੁੜੀਆਂ, ਉਹ ਘਰਾਂ ਨੂੰ ਛੱਡ ਕੇ ਚਲੇ ਗਏ ਨੇ ਕੰਮ ਦਾ ਕਰਕੇ। ਹਾਂਜੀ, ਦੂਰ ਦੂਰ ਤੱਕ ਬਜ਼ੁਰਗ ਕਹਿੰਦੇ ਅਸੀਂ ਇਕੱਲੇ ਹੀ ਰਹਿ ਗਏ ਹਾਂ। ਇੱਕ ਤਾਂ ਵਿਹਲਾ ਬੰਦਾ ਜੀ, ਨਸ਼ਿਆਂ ਤੋਂ ਬਚਿਆ ਰਹਿੰਦਾ, ਠੀਕ ਆ ਨਾ, ਨਸ਼ੇ ਨਹੀਂ ਕਰਦਾ, ਅਤੇ ਕੰਮ 'ਚ ਧਿਆਨ ਹੈ। ਸਹੀ ਹੈ, 8-10 ਹਜ਼ਾਰ ਰੁਪਈਆ ਤਨਖਾਹ ਮਿਲਦੀ ਹੈ। ਸਹੀ ਗੱਲ ਹੈ,
ਮਹਿਕਮੇ ਵੱਲੋਂ ਦਿੰਦੇ ਆ ਬੈਠੇ ਘਰ ਦੇ ਘਰੇ ਨੇ ਨਾਲੇ ਘਰ ਦੇ ਘਰ ਸਹੀ ਗੱਲ ਆ ਹੁਣ ਅਗਲਾ ਪੁਆਇੰਟ ਆਪਾਂ ਕਿਹੜੇ ਕਿੱਥੇ ਜਾ ਰਹੇ ਜੀ ਅਗਲਾ ਪੁਆਇੰਟ ਸਾਡਾ ਜੀ ਕੂਕਾਨੇਟ ਦਾ ਜੀ ਕੂਕਾਨੇਟ ਅੱਛਾ ਉੱਥੇ ਤੁਸੀਂ ਕੋਈ ਪਾਣੀ ਵਾਲੀ ਚੀਜ਼ ਦੱਸ ਰਹੇ ਹੋ ਕੋਈ ਉੱਥੇ ਪਾਣੀ ਹੈ ਜੀ ਇੱਥੋਂ ਸ਼ੁਰੂ ਹੁੰਦਾ ਪਾਣੀ ਅੱਛਾ ਇਹ ਸਾਰਾ ਪਾਣੀ ਉੱਥੇ ਜਾ ਕੇ ਖਤਮ ਹਾਂਜੀ ਉੱਥੇ ਜਾ ਕੇ ਖਤਮ ਹੁੰਦਾ ਹੈ ਡੈਮ ਦੇ ਵਿੱਚ ਪੈਂਦਾ ਹੈ ਢੋਲਵਾਹਾ ਡੈਮ ਨਾ ਠੀਕ ਹੈ ਉਹਦੇ ਵਿੱਚ ਜਾਂਦਾ ਹੈ ਇੱਥੇ ਜੀ ਇੱਕ ਗੁਫਾ ਆ ਅੱਛਾ ਤੁਹਾਨੂੰ ਦਿਖਾਉਂਦੇ ਆ ਆਪਾਂ ਅੱਛਾ ਉਹ ਵਾਲੀ ਬਾਜੀ ਰੋਕਿਓ ਇਹ ਗੁਫਾ ਕਾਹਦੀ ਆ ਜੀ ਇਹ ਜਦੋਂ ਮੁਸਲਿਮ ਕਮਿਊਨਿਟੀ ਦੇ ਲੋਕ ਰਹਿੰਦੇ ਸੀ ਨਾ ਇੱਥੇ ਜੀ ਇਹ ਉਹਨਾਂ ਵੱਲੋਂ ਬਣਾਈ ਗਈ ਉਸ ਟਾਈਮ ਦੀ ਅੱਛਾ ਇੱਥੇ ਪਿੰਡ ਵੱਸਦੇ ਰਹੇ ਨੇ ਫਿਰ ਪਿੰਡ ਵੱਸਦੇ ਆ ਹੁਣ ਵੀ ਕਾਫੀ ਘਰ ਹੈ ਮੁਸਲਮਾਨਾਂ ਦੇ ਉੱਪਰ ਘਰ ਹੁੰਦੇ ਸੀਗੇ ਅੱਛਾ ਉਹ ਫਿਰ ਚੱਲ ਗਏ ਇੱਥੋਂ ਤਾਂ ਇੱਦਾਂ ਗੁਫਾ ਬਣਾਈ ਸੀਗੀ ਪਾਣੀ ਪੂਣੀ ਦੇ ਲੰਘਣ ਵਾਸਤੇ ਇਹ ਵਰਤੋਂ ਸਿਰਫ ਪਾਣੀ ਲਈ ਹੁੰਦੀ ਸੀ ਉਹਨਾਂ ਦੀ ਇਹ ਹੁਣ ਚੱਲਦੀਆਂ ਨੇ ਪਾਣੀ ਲਈ ਪਾਣੀ ਦੀ ਚੱਲਦੀ ਹੈ ਜੀ ਹੁਣ ਉਹ ਥੋੜ੍ਹਾ ਜਿਹਾ ਪਾਣੀ ਮੋੜਿਆ ਉਹਨਾਂ ਨੇ ਪਾਣੀ ਲੰਘਦਾ ਇੱਥੋਂ ਅੱਛਾ ਕਿਆ ਬਾਤ ਆ ਇਹਨੂੰ ਫਿਰ ਪਹਾੜ ਨੂੰ ਇਹਨਾਂ ਨੇ ਕਿਹੜੇ ਹਿਸਾਬ ਦੇ ਨਾਲ ਖਾ ਲਿਆ ਹੋਊਗਾ ਦੇਖ ਲਓ ਬਹੁਤ ਵਧੀਆ ਤਰੀਕੇ ਨਾਲ ਖਾ ਲਿਆ ਇਹਨੂੰ ਥੋੜ੍ਹਾ ਥੋੜ੍ਹਾ ਬਚਾ ਬਚਾ ਕੇ ਵੀ ਇਹ ਡਿੱਗੇ ਬਿਨਾਂ ਹਾਂਜੀ ਇੱਕ ਤਰ੍ਹਾਂ ਹੁਸ਼ਿਆਰਪੁਰ ਦਾ ਇਹ ਇਲਾਕਾ ਆਪਣੇ ਆਪ 'ਚ ਵਿਰਾਸਤਾਂ ਸਾਂਭੀ ਬੈਠਾ ਹੈ ਬਹੁਤ ਜ਼ਿਆਦਾ ਵੱਡੀ ਵਿਰਾਸਤ ਹੈ ਜੀ ਇੱਥੇ ਆਹ ਵਾਲੀਆਂ ਤਕਨੀਕਾਂ ਆਹ ਹੁਣ ਵੀ ਪਾਣੀ ਇੱਥੋਂ ਦੀ ਲੰਘਦਾ ਲੱਗਦਾ ਗਿੱਲਾ ਹੋਇਆ ਪਿਆ ਹਾਂਜੀ ਹਾਂਜੀ ਪਾਣੀ ਲੰਘਦਾ ਜੀ ਥੋੜ੍ਹਾ ਯੂਜ਼ ਕਰਦੇ ਆ ਨਾ ਖੇਤਾਂ ਨੂੰ ਪਾਣੀ ਲਾ ਲੈਂਦੇ ਸਹੀ ਹੈ ਜੀ ਇਹ ਜਿਹੜਾ ਪਾਣੀ ਦਾ ਵਹਾਅ ਆ ਇਹ ਕੁਝ ਬਰਸਾਤੀ ਮੌਸਮ 'ਚ ਜ਼ਿਆਦਾ ਬਹੁਤ ਵਹਿੰਦਾ ਹੋਣਾ ਪੂਰਾ ਇੱਥੇ ਹੁਣ ਵੀ ਵਹਿੰਦਾ ਜੀ ਥੋੜ੍ਹਾ ਜਿਹਾ ਪਾਣੀ ਨਾ ਖੇਤਾਂ ਦੇ ਵਿੱਚ ਲਾਉਂਦੇ ਫਿਰ ਰੱਖ ਲੈਂਦੇ ਆ ਓਕੇ ਇਸੇ ਪਾਣੀ ਨਾਲ ਫਿਰ ਸਿੰਚਾਈ ਵੀ ਕਰਦੇ ਆਪਣੇ ਖੇਤਾਂ ਦੀ ਠੀਕ ਹੈ ਇਹ ਵੈਸੇ ਕਿਉਂਕਿ ਅੱਜ ਕੱਲ੍ਹ ਤਾਂ ਕੋਈ ਬਰਸਾਤ ਨਹੀਂ ਹੈ ਫਿਰ ਇਹ ਪਹਾੜਾਂ ਦੀ ਬਰਫ਼ ਜਿਹੜੀ ਉੱਪਰੋਂ ਹਿਮਾਚਲ ਵਾਲੀ ਪਿਘਲ ਪੁਗਲ ਕੇ ਉਹ ਇੱਧਰਲੇ ਪਾਸੇ ਨੂੰ ਆਉਂਦੀ ਹੈ ਨਹੀਂ ਇਹ ਜਿਹੜਾ ਇੱਥੇ ਦਾ ਸਰੋਤ ਇਹ ਤਾਂ ਇੱਥੇ ਹੀ ਹੈ ਪਾਣੀ ਦਾ ਇਹ ਨਿਕਲਦਾ ਕਿੱਥੋਂ ਇਹ ਇੱਥੋਂ ਜ਼ਮੀਨ 'ਚੋਂ ਹੀ ਨਿਕਲਦਾ ਜੀ ਅੱਛਾ ਹਾਂ ਹਰ ਪੁਆਇੰਟ ਤੋਂ ਨਿਕਲਦਾ ਪਾਣੀ ਥੱਲਿਓਂ ਓਕੇ ਇੱਕ ਨਦੀ ਦਾ ਰੂਪ ਧਾਰਨ ਕਰ ਲੈਂਦਾ ਫਿਰ ਇਹ ਓਕੇ ਇਹ ਵਿੱਚੋਂ ਹੀ ਸਿੰਮਦਾ ਹੀ ਆ ਵਿੱਚੋਂ ਹੀ ਸਿੰਮਦਾ ਹਾਂਜੀ ਸਾਰਾ ਸਾਲ ਫਿਰ ਇਹ ਵਗਦਾ ਰਹਿੰਦਾ ਠੀਕ ਆ ਠੀਕ ਆ ਮੈਨੂੰ ਭੁਲੇਖਾ ਸੀ ਵੀ ਸ਼ਾਇਦ ਇਹ ਕੋਈ ਬਰਸਾਤੀ ਚੋ ਹੀ ਨੇ ਸਰ ਨਹੀਂ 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 ਜੀ ਨਹੀਂ ਨਹੀਂ ਓਕੇ ਇਹ ਮਤਲਬ ਧਰਤੀ ਹੇਠਲਾ ਪਾਣੀ ਹੀ ਨਿਕਲੀ ਜਾ ਰਿਹਾ ਹਰੇਕ ਪੁਆਇੰਟ ਦਾ ਨਿਕਲਦਾ ਪਾਣੀ ਆ ਦੇਖੋ ਨਾ ਹਾਂ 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 ਧਰਤੀ ਦਾ ਪਾਣੀ ਹੈ ਧਰਤੀ 'ਚੋਂ ਨਿਕਲਦਾ ਹੈ ਸਹੀ ਹੈ ਇਹ ਜਿਹੜੇ ਬਾਂਸ ਨੇ ਜੀ ਇਹ ਤਾਂ ਫਿਰ ਬਿਊਟੀ ਨੂੰ ਹੋਰ ਜ਼ਿਆਦਾ ਚਾਰ ਚੰਨ ਲਾਉਂਦੇ ਨੇ ਪੂਰੇ ਬਹੁਤ ਜ਼ਿਆਦਾ ਜੀ ਬਹੁਤ ਜ਼ਿਆਦਾ ਅਸੀਂ ਜੰਗਲ ਘੁੰਮ ਕੇ ਵਾਪਸ ਆ ਗਏ ਹਾਂ ਚੋਆਂ 'ਚੋਂ ਵੀ ਲੰਘੇ ਆਏ ਹਾਂ ਜਸਪਾਲ ਜੀ ਬੜਾ ਆਨੰਦ ਆਇਆ ਬੜਾ ਕਮਾਲ ਦਿਨ ਰਿਹਾ ਅੱਜ ਸਾਡਾ ਸਾਰਾ ਤੁਹਾਡਾ ਵਧੀਆ ਦਿਨ ਲੰਘਿਆ ਨਾ ਹਾਂਜੀ ਹਾਂਜੀ ਅੱਛਾ ਜੀ ਇੱਦਾਂ ਹੀ ਮਤਲਬ ਜਿਹੜੇ ਘੁੰਮਣ ਆਉਂਦੇ ਆ ਇੱਦਾਂ ਆਨੰਦ ਲੈ ਕੇ ਜਾਂਦੇ ਹੁਣ ਇੱਥੋਂ ਬਿਲਕੁਲ ਜੀ ਇੱਦਾਂ ਹੀ ਆਉਂਦੇ ਆਨੰਦ ਲੈ ਕੇ ਆਪਾਂ ਵਾਪਸ ਆਏ ਵੇਖੋ ਫੇਰ ਬੜੀਆਂ ਰੌਣਕਾਂ ਲੱਗੀਆਂ ਪਈਆਂ ਬਹੁਤ ਜ਼ਿਆਦਾ ਜੀ ਠੀਕ ਹੈ ਚਲੋ ਅਰਦਾਸ ਕਰਦੇ ਹਾਂ ਵੀ ਇਹ ਜਿਹੜਾ ਫੋਰੈਸਟ ਡਿਪਾਰਟਮੈਂਟ ਨੇ ਸਰਕਾਰੀ ਕੰਮ ਆਰੰਭਿਆ ਅਤੇ ਇਹ ਹੋਰ ਜ਼ਿਆਦਾ ਵਧੇ ਹੋਰ ਜ਼ਿਆਦਾ ਲੋਕ ਆਉਣ ਵੱਧ ਤੋਂ ਵੱਧ ਟੂਰਿਸਟ ਆਉਣ ਤਾਂ ਜੋ ਅਸੀਂ ਕਹਿ ਸਕੀਏ ਕਿ ਹਾਂ ਸਰਕਾਰੀ ਮਹਿਕਮੇ ਦੇ ਵੱਲੋਂ ਵੀ ਇੱਦਾਂ ਦਾ ਕੰਮ ਕੀਤਾ ਜਾਂਦਾ ਹੈ ਬਿਲਕੁਲ ਜੀ ਧੰਨਵਾਦ ਤੁਹਾਡਾ ਬਹੁਤ ਬਹੁਤ ਸ਼ੁਕਰੀਆ